सबसक्राइब करो सरकारी नौकरी लाल्ट चैनल ते दबाओ बैल आइकन तां जो आपको मिल सके साडा लेटेस्ट वीडियो सब तो पहला। नमस्कार दोस्तों, साडे चैनल विच तुहाडा स्वागत है। जेकर हले तक साडे चैनल नूं सबसक्राइब नहीं कीता तां प्लीज़ सबसक्राइब करो तां जो भविख च आउण वाली साडी लेटेस्ट वीडियो सब तो पहला तुहानूं मिल सके। दोस्तों अज आपां गल करांगे सरकारी बजिंद्रा कॉलेज फरीदकोट विखे भर्ती संबंधी। दोस्तों इस वीडियो ਨੂੰ एंड तक वेखना ਤਾਂ ਜੋ ਤੁਹਾਨੂੰ ਇਸ ਸੰਬੰਧੀ ਸਾਰੀ ਜਾਣਕਾਰੀ ਮਿਲ ਸਕੇ। ਵਾਕ-ਇਨ ਇੰਟਰਵਿਊ ਸੈਸ਼ਨ 2019-20 ਦੌਰਾਨ ਗੈਸਟ ਫੈਸਿਲਿਟੀ ਲੈਕਚਰਰ PTA ਸਕੀਮ ਅਧੀਨ ਲਾਇਲ ਸਾਇੰਸ ਇੱਕ ਫਿਜ਼ੀਕਲ ਐਜੂਕੇਸ਼ਨ ਇੱਕ ਕੈਮਿਸਟਰੀ ਇਨ ਆਰਗੈਨਿਕ =ਜਰਨਲ 2 ਅਤੇ HEIS ਸਕੀਮ ਅਧੀਨ ਅੰਗਰੇਜ਼ੀ 1 ਇੰਗਲਿਸ਼ 1 ਅਸਾਮੀ ਲਈ ਵਾਕ-ਇਨ ਇੰਟਰਵਿਊ 20/8/2019 ਨੂੰ ਸਵੇਰੇ 9:30 ਵਜੇ ਨਿਮਨ ਹਸਤਾਖਰੀ ਦੇ ਦਫ਼ਤਰ ਵਿਖੇ ਹੋਏਗੀ। ਉਮੀਦਵਾਰ ਆਪਣੇ ਅਸਲ ਦਸਤਾਵੇਜ਼ ਦੀ ਤਸਦੀਕਸ਼ੁਦਾ ਕਾਪੀਆਂ ਨਾਲ ਲੈ ਕੇ ਆਉਣ। ਬਾਕੀ ਸ਼ਰਤਾਂ ਮੌਕੇ ਤੇ ਦੱਸੀਆਂ ਜਾਣਗੀਆਂ। ਇੰਟਰਵਿਊ ਤੇ ਹਾਜ਼ਰ ਹੋਣ ਲਈ ਵਿਭਾਗ ਵੱਲੋਂ ਕੋਈ DA ਨਹੀਂ ਦਿੱਤਾ ਜਾਵੇਗਾ। ਅਸਾਮੀਆਂ ਦੀ ਗਿਣਤੀ ਵਿਭਾਗ ਵੱਲੋਂ ਵਧਾਈ ਘਟਾਈ ਜਾ ਸਕਦੀ ਹੈ। ਨਿਮਨ ਹਸਤਾਖਰ ਨੂੰ ਇੰਟਰਵਿਊ ਰੱਦ ਕਰਨ ਜਾਂ ਅੱਗੇ ਪਾਉਣ ਦਾ ਅਧਿਕਾਰ ਹੈ। ਜਿਹੜੀਆਂ ਯੋਗਤਾਵਾਂ ਇਹਨਾਂ ਅਸਾਮੀਆਂ ਲਈ UGC/ਪੰਜਾਬ ਸਰਕਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਿਯਮਾਂ ਅਨੁਸਾਰ ਹੋਏਗੀ। ਇਹਨੇ ਥੱਲੇ ਦੋਸਤੋ ਨੋਟ ਦਿੱਤਾ ਹੈ ਕਿ ਇਹ ਅਸਾਮੀਆਂ ਬਿਲਕੁਲ ਆਰਜੀ ਹਨ ਅਤੇ ਕਿਸੇ ਨੂੰ ਵੀ ਰੈਗੂਲਰ ਹੋਣ ਦਾ ਦਾਅਵਾ ਕਰਨ ਦਾ ਕੋਈ ਹੱਕ ਨਹੀਂ ਹੋਵੇਗਾ। ਇਹ ਸੀ ਦੋਸਤੋ ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।